वाहिगुरु जी का खालसा वाहिगुरु जी की फतेह जी। अज असीं खड़े हाँ जी जटपुरा मोहल्ला नवी बसी नवी बसो नवी आबादी कपूरथला शहर दे विच खड़े हाँ जी। तो आ एक घर आ खंडरनुमा घर जिहदे विच एक किराए दे उत्ते परिवार रहिंदा सीगा ते उह परिवार भी हुण तस्वीरां दे विच कैद होके रह गया। ये सीगे हसबेंड वाइफ दोनों, ये उन्हों का बेटा, ये तीनों जाने इस दुनिया तो जा चुके, तिना की मौत हो चुकी है। तो इन्ह का छोटा बेटा जिहड़ा बबलू वो आ इट्टां दे ढेर दे उत्ते ते जां आ एक खुड्डा नवा एक निक्का जिहा कोठड़ा वा खुड्डे वर्गा जिहदे विच दसां दसां दे कुछ नोट भी पए ने जिहड़े दानी लोग इहनूं दे जांदे ने ते जिहदे विच एक अपने परिवार के खत्म हुए जीआं दीआं तस्वीरां भी पईआं वा ते जिहदे विच एक खुद अपने आप ले भी मरन दीआं दुआवां मंगदा मरन लई लोकां दीआं मिहनतां करदा वी मेरे कोल टीका ही ला दो। एक बबलू पिया, बबलू दी जे हालत असीं तुहानूं दिखाईए, इत्थों थोड़ा दिखाउने आ असीं, आ टॉयलेट लगी है इहदीआं लत्तां नूं सारे गलिया पिया ते जिहड़े जख्म आ ना कीड़े पै चुके आ, इत्थे भी बहुत वड्डा होल आ, एड्डा वड्डा हड्डी दिंदी है बिचली, इत्थे पिछले पासे भी एक एड्डा वड्डा होल आ, पूरीआं लत्तां गल गईआं जी सारीआं। असी जे वीडियो दे विच तुहानूं दिखाता तां साडी वीडियो आ जिहड़ी उह हाइड हो जाणी है, फेसबुक ने साडी वीडियो ही चक देणी आ। इन्नी माड़ी हालत दे विच अज इक इंसान कपूरथले शहर दे विच पिया जिथे घुग वसदा शहर आ, जिथे आ महला वा जटपुरा महला वसदा नवी बसों दे विच, कोई अज दे समें दे विच कोई मदद करन वाला ही नहीं रहा जी। देखो साडा सिस्टम किथे मर गया, किथे खत्म हो गया। आ हुण इलैक्शन हो के हटियां, वोटां लई घरों घर इन्हां ने लोगों दीआं मिहनतां कर कर वोटां लईआं लोगों तों, ते जदों वोटां लंघ जांदियां कोई पुछण वाला ही है नहीं, कोई सिस्टम ही है नहीं। हुण इहनूं सरकारी हस्पताल दे विच किसी ने वड़न तक नहीं दित्ता ना देना, उत्थे तां लड़ाइयां झगड़िआं दे परचिआं दीआं MLR कट्टीआं जांदीआं, इहनां लोगों दे इलाज थोड़ी ना हुंदे आ। उत्थे बबलू वर्गा इंसान जे लोड़वंद इंसान अज इह महल्ले दे लोग खड़े ने, जे छड्ड भी आउण जा के किसी ने नहीं उत्थे इलाज करना इहदा। हाँ जी, अच्छा जी, सिविल हॉस्पिटल ने गल की, अच्छा जी, कोशिश की अपनी वालों बचाने दी, गड्डी मंगाई ते ओ कहंदे इक बंदा रे कोर रवे, हां जी, कहंदा मैं नहीं कर सकदा, मैं कहा कसूर ही रहना गा। हां जी, कल इहदा भाणजा भी सद्दिया सी, हां जी, हां सद्दिया सी, आंदा नहीं सोई भी नहीं आंदा सी, मैं जी भैण आउंदी सी, सारे सब के चले गए, गया पछा के गया, ओ हस्पताल दी गल कर ना, ਹਸਪਤਾਲ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਐਡਮਿਟ ਨਹੀਂ ਕਰ ਸਕਦੇ, ਕਹਿੰਦੇ ਅਸੀਂ ਪੱਟੀ ਕਰਕੇ ਇਹਨੂੰ ਘੱਲ ਦਿੰਦੇ ਤੇ ਤੁਸੀਂ ਜਾ ਕੇ ਆਪਣਾ ਇਹਨੂੰ ਰੱਖੋ, ਅਸੀਂ ਇਹਦੀ ਇਹਨੂੰ ਨਹੀਂ ਰੱਖ ਸਕਦੇ। ਦੇਖੋ ਜਿਹੜੀ ਇਹਦੀ ਹਾਲਤ ਆ, ਮੈਨੂੰ ਲੱਗਦਾ ਵੀ ਜੇ ਕੋਈ ਜਲਾਦ ਬੰਦਾ ਵੀ ਉੱਥੇ ਡਾਕਟਰ ਹੋਊਗਾ, SMO ਹੋਊਗਾ, ਜਿਹੜਾ ਮੰਨ ਲਓ ਜਿਹਨੇ ਮੰਨ ਲਓ ਇੱਕ ਇਨਸਾਨ ਨਹੀਂ ਹੈਵਾਨ ਹੋਵੇ, ਮੈਨੂੰ ਲੱਗਦਾ ਤਾਂ ਵੀ ਉਹਦਾ ਦਿਲ ਪਿਘਲ ਜਾਵੇ ਇਹਦੀ ਹਾਲਤ ਦੇਖ ਕੇ ਬਾਈ। ਅਤੇ ਸਾਡੀ ਪੰਜਾਬੀਆਂ ਨੂੰ ਤਾਂ ਬਖਸ਼ਿਸ਼ ਆ ਵੀ ਭਗਤ ਪੂਰਨ ਸਿੰਘ ਜੀ ਦੇ ਵਾਰਸਾਂ ਸੀ, ਭਾਈ ਘਨੱਈਆ ਜੀ ਦੇ ਵਾਰਸਾਂ ਸੀ। ਜੇ ਸਾਡੇ ਸਾਹਮਣੇ ਜਨਰਲ ਡਾਇਰ ਵੀ ਆ ਕੇ ਖੜ ਜਾਵੇ ਸਾਡਾ ਤਾਂ ਫਰਜ਼ ਬਣਦਾ, ਅਸੀਂ ਉਹਨੂੰ ਵੀ ਜ਼ਖਮੀ ਹੋਏ ਨੂੰ ਉਹਦਾ ਸਾਥ ਦੇਈਏ, ਉਹਦੇ ਮੱਲਮ ਪੱਟੀ ਕਰੀਏ। ਅਤੇ ਆਹ ਸਾਡਾ ਆਪਣਾ, ਆਹ ਸਾਡਾ ਆਪਣਾ ਭਰਾ ਪਿਆ ਜੀ, ਗਲ ਗਿਆ ਸਾਰਾ, ਕੀੜੇ ਪੈ ਗਏ, ਹੱਡੀਆਂ ਤੱਕ ਬਾਹਰ ਆ ਗਈਆਂ ਬਾਈ ਜੀ। ਆਹ ਭੈਣਾਂ ਖੜੀਆਂ ਜਿਨ੍ਹਾਂ ਨੇ ਉਪਰਾਲਾ ਕੀਤਾ, ਆਹ ਉੱਦਮ ਕੀਤਾ ਇਹਨਾਂ ਭੈਣਾਂ ਨੇ। ਸੇਵਕ ਹੋਣ ਦੇ ਨਾਤੇ ਮੈਂ ਇਸ ਸੰਸਥਾ ਦੀ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਇੱਕ ਫੋਨ 'ਤੇ ਮਿੰਟਾਂ 'ਚ ਆ ਕੇ ਅਤੇ ਇਸ ਇਹਦੇ 'ਚ ਜਾਨ ਪਾਉਣ ਦੇ ਲਈ ਇਹਦਾ ਹੱਥ ਫੜਿਆ। ਔਰ ਮੈਂ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਲੋਕ ਇਹਨਾਂ ਨੂੰ ਕੋਆਪਰੇਟ ਕਰਨ, ਇਹਨਾਂ ਦੇ ਲਈ ਕੰਮ ਕਰਨ, ਤਾਂ ਕਿ ਇਹ ਮਰੇ ਹੋਏ ਲੋਕਾਂ 'ਚ ਜਾਨ ਪਾ ਰਹੇ ਆ ਔਰ ਇਹ ਜਾਨ ਪਾਉਂਦੇ ਰਹਿਣ ਅਤੇ ਇਹਨਾਂ ਦੀ ਮਦਦ ਕਰੋ। ਜਿਹੜੇ ਵੀ ਡੋਨਰ ਜਿਹੜੇ ਮੇਰੀ ਆਵਾਜ਼ ਸੁਣ ਰਹੇ ਆ, ਇਹ ਰੱਬ ਦਾ ਰੂਪ ਆ। ਇਹਨਾਂ ਦੀਆਂ ਮੈਂ ਫੇਸਬੁੱਕ 'ਤੇ ਦੇਖਦੀ ਸੀ, ਪਰ ਅੱਜ ਮੈਨੂੰ ਇਹ ਯਕੀਨ ਹੋ ਗਿਆ ਕਿ ਜੋ ਕੁਛ ਮੈਂ ਫੇਸਬੁੱਕ 'ਤੇ ਦੇਖਦੀ ਸੀ ਉਹ ਸੱਚਾਈ ਤੌਰ 'ਤੇ ਬਿਲਕੁਲ ਸੱਚ ਨਾਲ ਖੜ੍ਹੇ ਆ। ਔਰ ਇਹ ਕੱਲ੍ਹ ਮੈਂ ਇਹਨਾਂ ਨੂੰ ਫੋਨ ਕੀਤਾ, ਅੱਜ ਇਹ ਹਾਜ਼ਰ ਆ ਔਰ ਇਹਦੇ ਵਿੱਚੋਂ ਲਿਜਾਣ ਲਈ ਬਿਲਕੁਲ ਤਿਆਰ ਆ। ਉਹਨਾਂ ਨੇ ਜੋ ਕੰਮ ਕੀਤਾ, ਮੇਰਾ ਖਿਆਲ ਇਹ ਪਰਮਾਤਮਾ ਦਾ ਰੂਪ ਹੈ ਜੀ, ਇਸ ਰੱਬ ਦੇ ਰੂਪ ਦੀ। ਨਹੀਂ ਨਹੀਂ ਭੈਣ ਮੇਰੀ, ਸਾਰਿਆਂ ਦੀ ਬਹੁਤ ਧੰਨਵਾਦ ਤੁਹਾਡਾ। ਰਲ ਮਿਲ ਕੇ ਸਾਰਾ ਦੇਸ਼ ਜੇ ਇਹਨਾਂ ਦੇ ਆਪਾਂ ਇੱਦਾਂ ਦੀਆਂ ਸੰਸਥਾਵਾਂ ਨੂੰ ਕੋਆਪਰੇਟ ਕਰਦਾ ਹੈ, ਜੇ ਇੱਦਾਂ ਦੀਆਂ ਸੰਸਥਾਵਾਂ ਨੂੰ ਆਪਾਂ ਐਪਰੀਸ਼ੀਏਟ ਕਰਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿ ਦੁਨੀਆਂ 'ਚ ਕੋਈ ਵੀ ਇੱਦਾਂ ਦਾ ਲਵਾਰਸ
मर जाएगा, ये बचाएंगे और इन्हें कोऑपरेट करो। बस साड़ी ये भैन ने नूर भैन है भी सोशल वर्कर ने, इन्होंने सानू वीडियो बना के भेजी, पर वीडियो च जख्म नहीं सी दिखे सानू, थोड़ा जिहा जख्म दिखा इस साइड तो, क्योंकि लेडी सीगे, लेडीज हुण इहदा एक पासा चक के नहीं सी देख सकते, नंगा पिया सीगा। आ भैणां पिछे खड़ियां जिन्हां दा एक घर आ, इन्होंने अज तो 7 साल पहला किराए ते मकान दिता सी इन्हां दे बाप नूं, इहदे फादर साहब की भी इसे घर च मतलब रेंदे डैथ हुई है, इन्हों का जो बड़ा भरा सी बबलू का वो भी इतें ही रेंदे, इतें ही वो मैंटली अपसैट से, वो भी इतने डैथ हो गई थी। उस तो बाद कला रह गया सी, 10 साल हो गए थी लत्तां काम करनों हट गई, लत्तां जवाब दे गई सीगियां जिवें कोई मतलब लत्तां नूं हवा लग गई जां की होया। तां उस तो बाद इह कहिंदे साडा मन ही नहीं मन्निया वी असीं इहनूं लवा, इहनूं अपाहज बंदे नूं इह तों किराया लईए जां इहनूं घरों कढ दईए। तो इतने एक कमरा दिता हुआ जिदे विच रही जांदा सी, आपदी रोटी पानी खाई जांदा सी, पर हुण पिछले समय तो हाल दा हाथ बहुत ज़्यादा बिगड़ गया। तुसीं देखो बबलू दीआं पुरानीआं तस्वीरां जदों इह खूंडी नाल तुरदा हुंदा सीगा, बद्रीनाथ धाम जाके आया सी उदों, है ना, अपने दोस्त दे नाल बद्रीनाथ धाम दीआं, बद्रीनाथ धाम तां जिवें हर साल जांदा होवे, जिवें 2014 दीआं तस्वीरां वा। तो अज बबलू दी हालत आ जिहड़ी, आज दी रिपोर्टां पईआं, सारा कुछ पिया, एक संस्था संगत एड उन्होंने इहदी मदद भी बहुत की, उन्होंने इहदे ऑपरेशन भी कराए, वीरे नाल साडी गल भी होई सी तरसेम सिंह नाल उत्थों, हुण उन्होंने भी दस्सिया 13-14 लाख रुपया कहिंदे सी इहदे ऑपरेशनां दे उपर खर्चा कीता। एक बारी एक महीना रखिया, फिर 3-4 महीने फिर रखिया, अपने पैरां ते एक बारी तुरन भी लग गया सी इह, पर गल सपोर्ट दी आ, गल तां उस तो बाद दी अगली, है ना। वो भीरे हुणी कहिंदे भी साडे कोले समर्था नहीं सी, जगह है नहीं, हस्पताल च जिन्ना टाइम रख सकते सी डाक्टरां ने रख्या, 3 महीने एक बारी हस्पताल च रख्या, महीना एक बारी रख्या, हुण इन्ना टाइम हस्पताल च रखना भी पॉसीबल नहीं हैगा। तो उस तो बाद कहिंदे सी इहनूं पैरां ते करके चलदा करके इहनूं घरे छड्डता सी, पर उस तो बाद दे विच जिहड़ी लुक आफ्टर सीगी, जिहड़ी इहदी मदद करनी सी, उह करनी सी इहदी भैण ने, इहदे भाणजे ने, इहदे परिवार ने, पर उन्होंने हाथी खड़े करते, उन्होंने किसी ने आके साथ ही नहीं दिता। कल महल ने लड़ लुड़ के भाणजा सद्या सीगा, वो लैके नाल महल वाले हस्पताल गए, सिविल च उन्होंने दाखिल नहीं किया। बस वो कि वह कल इन्ना कर गया भी इहदी आ बनैन बदला गया, थले वाले कपड़े गंदे इतने मचा गया, सारे ढेर ला के वह जिहड़ा गंद थले पिया लैटरीन नाल लिबड़े हुए गंदे कपड़े वो सारे कढ गया, तो आ पट्टियां लपेट गया सी बस। तो पर उस तो अगला जिहड़ा स्टैप सी उह सीगा इस वीर नूं इहदी बणदी इज्जत ते माण सत्कार इहदा इलाज इहदी सेवा होणी। हुण एक संस्था जुड़ी हुई है जिहड़ी उहनां दे नाल, उह भीरे हुणी कहिंदे असीं मदद करन नूं भी तैयार सीगे, हुण भी तैयार हाँ भी, पर साडी जिन्नी समर्था असीं उस लैवल ते मदद कर सकदे हाँ, पर उस तो अगला काम आ जिहड़ा उह तां परिवार ने करना ना। पर अज जे परिवार भी इस गल तो मुनकर हो गया, भज गया, परिवार दीआं तस्वीरां ते तुसीं देखी जांदे हो चिणियां पईआं, माता दा की नाम सी बबलू, बिमला राणी, पिता जी का नाम विनाश राणा, विनाश राणा जी, भरा का नाम विक्रम राज, यहाँ नाम है तिलक राज, बबलू यदा नाम आ। देखो यह परिवार बिमला राणी, अविनाश राणा, तो विक्रम राणा, तो यह बबलू, ये परिवार के चार जिया के कला रह गया। 5वीं इन्हां दी भैण आ व्याही हुई है जिहड़ी, वो आपदे घर रंगी वसदी है। पर अज साडा समाज किधर नूं जा रहा, अज साडे समाज की सोच किधर नूं जा रही है, कूड़े दे ढेर ते पिया इंसान अपने आप दे विच बयान करदा। जदों असीं आए इत्थे अंदर आ निक्का जिहा कोठड़ा वा देखो, इहदे विच 30-40 रुपये भी पए आ, ते इहदे विच आ पक्खा भी, उह भी इन्हां ने मकान मालकां ने छोटा जिहा पक्खा ला के दित्ता होया इहनूं, ते खुंडी पई है इक, कुछ कपड़े पए ने गंदे मंदे जिहड़े बेचारे दे उत्ते आपदे ओढ़क लैंदा, कोई चादर दे जांदा, कोई रोटी दे जांदा, इहनूं इत्थे जिउंदा तां ही आ जे इहनूं अंडे आंढी गुआंढी महल्ले दे लोक रोटी दे रहे ने, जिहड़े इहदे मकान मालक ने उह भी रोटी दे दिंदे ने। पर गल इहदी सफाई कौण करे, इहदे बाई जी असीं सारा जख्म ढूई भी गली पई है पिछों, बबलू की होया तैनूं बाई, जिथे हथ लाने माड़ा जिहा जिथे भी हथ लगता तकलीफ मानदा, की होया बबलू है, की होया बबलू, ऐ कह तू पिया, तू किवें हो गई तेरी हालत सारी वीरे, हां जी चंगे वास्ते ऑपरेशन कराया जी, घरे आया, घरे आण के लम्मे पै गया जां बैठा रहा, उत्थे ढोला उन्होंने कुछ नहीं है, बैठा रहा। उस तो बाद मेरे सर्दियां दे दिन थी,
ਪਤਾ ਹੀ ਨਹੀਂ ਚੱਲਿਆ ਕਦੋਂ ਗਾਂ ਦੀ ਗਾਂ ਗਾਂ। ਸਰਦੀਆਂ 'ਚ ਬਸ ਤੂੰ ਰਜਾਈ 'ਚ ਬੈਠਾ ਰਿਹਾ ਜਾਣੀ ਕਿ ਸਿਆਲੋ ਸਿਆਲ ਅੰਦਰ ਸਰ ਮੰਨ ਲਓ ਐਕਸਰਸਾਈਜ਼ ਨਹੀਂ ਹੋਈ। ਕੋਈ ਮਦਦ ਕਰਨ ਵਾਲਾ ਹੈ ਤੇਰਾ? ਐਲਦੀਪ ਰਹਿ ਲੈਣਾ। ਹਾਂ ਕੋਈ ਪਹਿਲਾਂ ਵੀ ਜਾਂ ਤੈਨੂੰ ਕੋਈ ਹੈ ਜਿਹੜਾ ਤੈਨੂੰ ਸੰਭਾਲੂ? ਨਾ ਨਾ। ਤੇ ਕੀ ਹੈਗਾ ਮਤਲਬ ਕੀ ਚਾਹੁੰਦਾ ਤੂੰ ਕੀ ਕਹਿੰਦਾ? ਮੈਂ ਬੇਨਤੀ ਕੀ ਕਰਦਾ? ਮੈਂ ਜੀ ਆਹ ਹੀ ਬੇਨਤੀ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਵੀ ਹੋ ਸਕੇ ਤੇ ਮੇਰੇ ਵਰਗੇ ਨੂੰ ਮੇਰੇ ਜ਼ਖਮਾਂ ਤੋਂ ਨਿਜਾਤ ਮਿਲ ਜੇ, ਤੇ ਜੇ ਨਹੀਂ ਹੋ ਸਕਦਾ ਤੇ ਜੇ ਕਿਸੇ ਦੀ ਬਹਿ ਗਈ ਵਾਕਵੀ ਤੇ ਮੇਰੇ ਸੁਸਾਈਡ ਦਾ ਟੀਕਾ ਲਵਾ ਦਿਓ। ਮੈਂ ਇੰਨਾ ਦੁਖੀ ਹਾਂ ਨਾ, ਮਾੜੀ ਜਿਹੀ ਮੂਵਮੈਂਟ ਕਰਦਾ ਨਾ ਚੀਕਾਂ ਨਿਕਲ ਜਾਂਦੀ। ਮੈਂ ਆਹੀ ਦੁਆ ਕਰਦਾ ਜਿੰਨੇ ਮੇਰੇ ਭੈਣ ਭਰਾ ਸਾਰੇ ਖੜ੍ਹੇ, ਮੇਰੀਆਂ ਮਾਵਾਂ ਖੜ੍ਹੀਆਂ, ਇਹਨਾਂ ਨੇ ਮੇਰੇ ਲਈ ਇੰਨਾ ਵੱਡਾ ਉਪਰਾਲਾ ਕੀਤਾ, ਸਭ ਤੋਂ ਵੱਡਾ ਤੁਸੀਂ ਜਿਹੜਾ ਤੁਸੀਂ ਮੇਰੇ ਲਈ ਆਏ। ਮੈਂ ਤਾਂ ਹੁਣ ਰੱਬ ਤੋਂ ਆਹੀ ਮੰਗਦਾ ਵੀ ਕਿਸੇ ਤਰੀਕੇ ਮੇਰੇ ਜ਼ਖਮ ਠੀਕ ਹੋ ਜਾਣ। ਮੈਂ ਦਸੰਬਰ ਦਾ ਸਿੱਧਾ ਲੰਮੇ ਪਿਆ ਭਾਈ, ਉਹ ਤੋਂ ਬਾਅਦ ਲੰਮੇ ਨਹੀਂ ਪਿਆ, ਜ਼ਖਮ ਹੀ ਇੰਨੇ ਹੋ ਗਏ। ਹੁਣ ਮੈਂ ਸਾਰਿਆਂ ਨੂੰ ਆਹੀ ਦੁਆ ਕਰਦਾ ਵੀ ਮੇਰੇ ਲਈ ਦੁਆ ਕਰੋ ਵੀ ਮੇਰੇ ਜ਼ਖਮ ਜਲਦੀ ਜਲਦੀ ਸਹੀ ਹੋ ਜਾਣ। ਇਹ ਸਾਧ ਸੰਗਤ ਜੀ ਅਰਦਲੀ ਅਰਦਾਸ ਵਿੱਚ ਰੱਬ ਹੁੰਦਾ, ਅਤੇ ਮੈਂ ਸਾਧ ਸੰਗਤ ਨੂੰ ਅਰਦਾਸ ਕਰਦਾ ਵੀ ਮੇਰੇ ਲਈ ਅਰਦਾਸ ਕਰੋ ਵਾਹਿਗੁਰੂ ਜੀ ਅੱਗੇ ਵੀ ਵਾਹਿਗੁਰੂ ਮੈਨੂੰ ਵੀ ਜਲਦੀ ਜਲਦੀ ਜ਼ਖਮਾਂ ਤੋਂ ਨਿਜਾਤ ਦੇਵੇ। ਮੈਂ ਬਹੁਤ ਦੁਖੀ ਹਾਂ, ਕਿੰਨਾ ਦੁਖੀ ਹਾਂ, ਅਤੇ ਰੱਬ ਜਾਣਨਾ ਚਾਹੁੰਦਾ। ਕੋਈ ਗੱਲ ਨਹੀਂ ਵੀਰੇ, ਘਬਰਾ ਨਾ ਤੂੰ, ਅਸੀਂ ਤੇਰੀ ਤਕਲੀਫ ਨੂੰ ਸਮਝਦੇ ਹਾਂ ਬਾਈ। ਮੈਂ ਤਾਂ ਪਾਸਾ ਪਲਟਿਆ ਜਦੋਂ ਤੇਰਾ ਭਰਾ ਵਾ ਉੱਥੋਂ ਦੇਖਿਆ, ਸਾਨੂੰ ਤਾਂ ਐਂ ਸੀ ਕਿਤੇ ਮਾੜੀ ਮੋਟੀ ਸਮੱਸਿਆ ਚਾਹ ਤੂੰ ਨਹੀਂ ਭਾਈ ਤੁਹਾਨੂੰ ਆਉਂਦੇ ਤੜਕੇ ਆਈ। ਮੈਂ ਕਿਹਾ ਕੋਈ ਸੁਸਾਈਡ ਦਾ ਟੀਕਾ ਲਵਾ ਦਿਓ, ਦੁਪਹਿਰੇ ਬਾਬੇ ਭਾਈ ਆਏ ਸੀਗੇ ਟੀਕਾ ਲਵਾ ਕੇ ਗਏ, ਚਿੜੀਆ ਡਾਪਰ ਪਿਆ ਸੀ, ਮੈਂ ਉਹਨਾਂ ਨੂੰ ਵੀ ਆਉਂਦਾ ਹੀ ਕਿਹਾ। ਮੈਂ ਕਿਹਾ ਭਾਈ ਤੁਹਾਡੀ ਜੇ ਕਿਤੇ ਵਾਕ ਵੀ ਹੈਗੀ ਮੇਰੇ ਇੰਜੈਕਸ਼ਨ ਲਵਾ ਦਿਓ। ਮੈਂ ਕਿਹਾ ਮੈਂ ਦੀਣਾ ਤਾਂ ਚਾਹੁੰਦਾ ਨਹੀਂ, ਕੋਈ ਤਮੰਨਾ ਨਹੀਂ, ਛੋਟੀ ਉਮਰੇ ਬਹੁਤ ਕੁਛ ਦੇਖਿਆ, ਹੁਣ ਅਜੇ ਆਹ ਕੁਛ ਦੇਖ ਕੇ ਗਏ ਤਾਂ ਬੰਦਾ ਆ ਹੀ ਕਹਿੰਦਾ ਦੱਬਾ ਕਿਹੜੀ ਕਿਹੜੀ ਲੈ ਜਾ। ਬਾਕੀ ਬੰਦਾ ਹਿੱਲ ਹੀ ਨਹੀਂ ਸਕਦਾ, ਪਿੱਛੇ ਉਹਨਾਂ ਨੇ ਜਿਹੜਾ ਕਰੰਪ ਪਾਇਆ ਉਹ ਬਾਹਰ ਨੂੰ ਆਇਆ, ਮੁੜ ਕੇ ਉੱਠ ਹੀ ਨਹੀਂ ਹੁੰਦਾ ਵਿਚਾਰੇ, ਬੰਦਰ ਬਾਹਰ ਨਹੀਂ ਜਾਂਦਾ, ਟੂਟੀ ਤੋਂ ਵੀ ਨਹੀਂ ਆਖਦਾ, ਅੱਗੇ ਵਿਚਾਰਾ ਇੱਥੇ ਹੋ ਜਾਂਦਾ ਸੀ, ਉਹਨੂੰ ਉੱਤੋਂ ਵਿਚਾਰ ਗਿਆ ਵਿਚਾਰਾ। ਇਹ ਮੁਲਾਜ਼ਮ ਵੀਰ ਨੇ, ਇਹ ਵੀ ਇੱਥੇ ਤੁਸੀਂ ਰਹਿੰਦੇ ਹੋ? ਇੱਥੇ ਮਤਲਬ ਕੁਆਟਰ ਤੁਹਾਡਾ ਯਾਰ, ਰਾਤ ਜਾਣੀ ਕਿ ਵੀਰੇ ਹੁਣੀ ਇੱਥੇ ਕੁਆਟਰ ਹੈ ਇਹਨਾਂ ਦਾ, ਇਹ ਵੀ ਰਹਿੰਦੇ ਨੇ ਰਾਤ ਨੂੰ ਆ ਕੇ ਇੱਥੇ ਸੌਂਦੇ ਨੇ ਡਿਊਟੀ ਤੋਂ ਆ ਕੇ। ਸਤਿ ਸ਼੍ਰੀ ਅਕਾਲ ਬਾਈ, ਇਹ ਵੀ ਮਦਦ ਕਰਦੇ ਨੇ, ਇਹ ਰੋਟੀ ਪਾਣੀ ਲਿਆ ਕੇ ਦਿੰਦੇ ਨੇ। ਧੰਨਵਾਦ ਇਹਨਾਂ ਦਾ, ਮੁਲਾਜ਼ਮਾਂ ਦਾ ਵੀ, ਜਿਹੜਾ ਇਹਨੂੰ ਰੋਟੀ ਦੇਈ ਜਾਂਦੇ ਪਏ ਨੂੰ ਵਿਚਾਰੇ ਨੂੰ, ਹਨਾ ਮੰਜੇ ਤੇ ਬੈੱਡ ਤੇ ਪਏ ਨੂੰ। ਪਰ ਦੁੱਖ ਇਸ ਗੱਲ ਦਾ ਵੀ ਇੱਕ ਲਿਮਟ ਆ ਹਰ ਚੀਜ਼ ਦੀ, ਹਨਾ ਹਰ ਬੰਦਾ ਪਾਣੀ ਪੀਣਾ ਤੇ ਉਲਟੀ ਆਉਂਦੀ ਆ, ਇੱਕ ਕੱਪ ਜਿਹਾ ਲੱਗਿਆ ਉਹਦੇ ਚ ਪੀਛਾ ਕਰ ਲੈ ਪੀਨੇ ਵੀਰੇ, ਦੋ ਮਿੰਟ ਰੋਕ ਪੀਨੇ, ਦੋ ਮਿੰਟ ਰੋਕ ਬਬਲੂ ਵੀਰੇ। ਹੁਣ ਮੈਨੂੰ ਇਹ ਦੱਸ ਦੇ ਵੀ ਕਿਹਨੂੰ ਆਪਾਂ ਕੋਈ ਸੁਨੇਹਾ ਲਾਈਏ ਤੇਰੇ ਘਰਦਿਆਂ ਨੂੰ, ਕਿਸੇ ਨੂੰ ਕਹਿਣਾ ਕੁਛ ਦੱਸਣਾ ਵਾ ਵੀ ਅਸੀਂ ਮੈਂ ਚੱਲਿਆ ਵਾਂ ਸਾਡੇ ਨਾਲ ਚੱਲਿਆ ਤੂੰ? ਹੁਣ ਮੈਂ ਆਪਣੀ ਭੈਣ ਨੂੰ ਤੇ ਜਿਹੜਾ ਮੇਰਾ ਡੈਡੀ ਦਾ ਭਰਾ ਹੈ ਲੁਧਿਆਣਾ ਹੀ ਰਹਿੰਦਾ, ਹੁਣ ਗੱਲ ਨਹੀਂ ਕਰਨੀ, 5-6 ਮਹੀਨੇ ਹੋ ਗਏ ਮੈਨੂੰ ਮਿਲਣ ਤੱਕ ਨਹੀਂ ਆਇਆ। ਇਸ ਕਰਕੇ ਮੈਂ ਫਿਰ ਕਹਿੰਦਾ ਚਾਚਾ ਤੇ ਸੋਨੀ, ਮੈਂ ਤਾਂ ਮਰਨ ਚੱਲਾਂਗੇ ਬਚਣ ਚੱਲਾਂ ਰੱਬ ਜਾਣਦਾ, ਪਰ ਮੈਂ ਆਹੀ ਕਹਿੰਦਾ ਜਦ ਤੱਕ ਜੀ ਨਾ ਮਿਲ ਜਾਓ ਕੀ ਫਰਕ ਹੁੰਦਾ, ਮੈਂ ਤਾਂ ਭੱਜ ਕੇ ਤੇ ਕੂਟਰ ਮੋਟਰ ਤੱਕ ਲੈ ਕੇ ਆਏ ਨਹੀਂ, ਤੁਹਾਡਾ ਤਾਂ ਕੋਈ ਹੈ ਹੀ ਨਹੀਂ। ਕੋਈ ਨਹੀਂ, ਕਿਸੇ ਦਾ ਬੇਲੀ ਦੁਨੀਆ ਮਤਲਬ ਦੀ ਹੈ ਜੀ, ਇਹ ਗੱਲ ਸੱਚੀ ਅੱਜ ਬਾਈ ਨੇ ਕਰਤੀ ਆ। ਬਾਈ ਕਹਿੰਦਾ ਮੈਂ ਭੱਜ ਕੇ ਮੋਟਰਸਾਈਕਲ ਲੈ ਕੇ ਸਕੂਟਰ ਲੈ ਕੇ ਚਲੇ ਜਾਂਦਾ ਸੀ, ਮਗਰ ਜਦੋਂ ਫੋਨ ਕਰਦੇ ਸੀ ਆਵਾਜ਼ ਮਾਰਦੇ ਸੀ ਭਾਈ ਆ ਤਲਵੰਡੀ ਚੌਧਰੀਆਂ ਕੀ 20-22 ਕਿਲੋਮੀਟਰ ਨਹੀਂ ਪੈਂਦਾ, ਤੇ ਕਹਿੰਦਾ ਹੁਣ ਮੇਰੇ ਕੋਲ ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ। ਨਹੀਂ ਭਰਾ ਭਾਣਜਾ ਆਇਆ ਸੀ ਕੱਲ ਪਰਸੋਂ ਆਏ ਸੀ, ਆਏ ਸੀ ਉਹਨਾਂ ਨੇ ਕੀ ਕੀਤਾ ਫਿਰ? ਉਹ ਕੰਡੀਸ਼ਨ ਦੇਖੀ ਤੇ ਕਹਿੰਦਾ ਆਹ ਹੀ ਕਹਿੰਦਾ ਸੀ ਭਾਜੀ ਵੀ ਕਹਿੰਦੇ ਸੀ ਕਹਿੰਦੇ
ਵੀ ਇਹਦੇ ਕੇਅਰ ਲਈ ਬੰਦਾ ਚਾਹੀਦਾ ਭਾਜੀ ਉਹ ਤੋਂ ਇੱਥੇ ਵੀ ਸਵੇਰੇ 7 ਵਜੇ ਆ ਜਾ ਸੀ ਚੁੱਪ ਕਰਾਇਆ ਅੱਛਾ ਉਸ ਤੋਂ ਬਾਅਦ ਭਾਜੀ ਨੇ ਕਿਹਾ ਦੀਜੇ ਨੂੰ ਵੀ ਅੰਦਰ ਸਾਫ਼ ਸਫਾਈ ਦੀ ਲੋੜ ਆ ਤੇ ਫਿਰ ਉਹਨਾਂ ਨੇ ਭਾਂਜੇ ਨੂੰ ਭੇਜਿਆ ਸੀ ਤੇ ਕੱਲ ਆਇਆ ਸੀ ਕੱਲ ਤੈਨੂੰ ਨਵਾਇਆ ਉਹਨੇ ਨਹੀਂ ਨਵਾਇਆ ਨਹੀਂ ਉਹ ਦੇਖ ਕਿੱਡੀ ਕਿੱਡੀ ਮੈਲ ਲੱਗੀ ਹੋਈ ਹੈ ਤੇਰੇ ਭਾਈ ਯਾਰ ਕਿੰਨੀ ਕਿੰਨੀ ਮੈਲ ਚੜੀ ਪਈ ਹੈ ਦੇਖੋ ਜੀ ਇੱਕ ਇਨਸਾਨ ਇੰਨੀ ਗਰਮੀ 'ਚ ਵਿੱਚ ਹੀ ਲੈਟਰਿਨ ਕਰ ਰਿਹਾ ਵਿੱਚ ਹੀ ਵਾਸ਼ਰੂਮ ਕਰ ਰਿਹਾ ਮੱਖੀਆਂ ਬੈਠੀ ਜਾਂਦੀਆਂ ਜ਼ਖਮਾਂ 'ਚ ਕੀੜੇ ਪੈ ਗਏ ਬਾਈ ਕੀੜੇ ਪਿੱਛੇ ਗਲ ਗਿਆ ਹੱਡੀਆਂ ਤੱਕ ਬਾਹਰ ਆ ਗਈਆਂ ਸਾਰੀਆਂ ਬਾਈ ਇੰਨੀ ਗਰਮੀ ਦੇ ਵਿੱਚ ਬੰਦਾ ਇੱਥੇ ਪਿਆ ਅਤੇ ਉਹਦੀ ਭੈਣ ਅਤੇ ਉਹਦਾ ਜੀਜਾ ਅਤੇ ਉਹਦਾ ਭਾਣਜਾ ਆ ਕੇ ਦੇਖ ਕੇ ਮੁੜ ਗਏ ਇੱਕ ਝੱਗਾ ਚੁੰਨੀ ਬਦਲ ਕੇ ਮੁੜ ਗਈ ਇਹਦੀ ਚਾਦਰ ਲੈ ਕੇ ਦੇ ਗਏ ਇਹਨੂੰ ਉੱਤੇ ਬਦਲਤੀ ਇਹਦੇ ਬਨੈਣ ਪਵਾਤੀ ਆਹ ਇੱਕ ਨਵੀਂ ਲਹਾ ਕੇ ਆਹ ਗੰਦੀ ਬਨੈਣ ਲਹਾ ਕੇ ਆ ਬਨੈਣ ਪਵਾਤੀ ਬਸ ਆਹ ਜ਼ਿੰਮੇਵਾਰੀ ਆ ਅਤੇ ਜਿੰਨੀਆਂ ਰਿਪੋਰਟਾਂ ਰਿਪੋਰਟਾਂ ਪਈਆਂ ਚੱਕ ਕੇ ਇੱਧਰ ਸਿੱਟਤੀਆਂ ਇੱਥੋਂ ਕੱਢੀਆਂ ਆ ਕੇ ਹੁਣ ਅਸੀਂ ਕਹਿੰਦੇ ਸਫਾਈ ਕੀਤੀ ਆ ਕਹਿੰਦਾ ਬਾਈ ਉਹ ਇੱਧਰ ਕੱਢ ਕੇ ਰੱਖ ਸਿੱਟ ਗਿਆ ਕਿਤੇ ਸਮਾਨ ਆਹ ਹੁਣ ਅਸੀਂ ਉਹ 'ਚ ਕੱਢੀ ਦੇਖੋ ਅੱਜ ਦਾ ਇਨਸਾਨ ਇਸ ਹਾਲਾਤ 'ਚ ਪਹੁੰਚ ਗਿਆ ਜੀ ਕੀੜੇ ਪੈ ਰਹੇ ਆ ਗਲ ਰਿਹਾ ਸੜ ਰਿਹਾ ਮਰ ਰਿਹਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਬਾਈ ਨਾ ਤਾਂ ਆਪਣਾ ਖੂਨ ਪਾਣੀ ਨਾ ਤਾਂ ਅੱਜ ਕਹਿੰਦੇ ਖੂਨ ਵਾਲੇ ਮਾਰਦਾ ਹੁੰਦਾ ਸੀ ਪਹਿਲਾਂ ਸਮਾਨੇ ਸੁਣਦੇ ਹੁਣ ਤਾਂ ਖੂਨ ਵੀ ਵਾਲੇ ਨਹੀਂ ਮਾਰਦਾ ਚਿੱਟਾ ਹੀ ਹੋ ਗਿਆ ਖੂਨ ਤਾਂ ਲਹੂ ਤਾਂ ਪਾਣੀਓ ਹੀ ਹੋ ਗਿਆ ਹੁਣ ਇਦੂ ਤਾਂ ਚੰਗੇ ਨੇ ਲੋਕ ਜਿਹੜੇ ਰੋਟੀ ਦੇਈ ਜਾਂਦੇ ਨੇ ਚੰਗੇ ਨੇ ਲੋਕ ਜਿਨ੍ਹਾਂ ਨੇ ਜਗ੍ਹਾ ਦਿੱਤੀ ਹੋਈ ਆ ਸੌਣ ਲਈ ਪੈਣ ਲਈ ਰਹਿਣ ਲਈ ਕਿਸੇ ਨੇ ਇਹ ਨਹੀਂ ਕਿਹਾ ਵੀ ਆ ਸਾਡਾ ਖਾਲੀ ਕਰੋ ਮਕਾਨ ਨਿਕਲੋ ਬਾਹਰ ਇੱਥੋਂ ਕੱਢੋ ਬਾਹਰ ਨੂੰ ਕੋਈ ਵੀ ਅਸੀਂ ਦੇਖੇ ਇੱਦਾਂ ਦੇ ਹਾਲਾਤ ਜਿੱਦਾਂ ਦੇ ਘਰ 'ਚ ਇੱਦਾਂ ਦਾ ਕੋਈ ਬੰਦਾ ਜ਼ਖਮੀ ਹੋ ਗਿਆ ਰਹਿ ਗਿਆ ਇੱਦਾਂ ਦੇ ਹਾਲਾਤ 'ਚ ਅਪਾਹਜ ਹੋ ਗਿਆ ਰਾਤ ਨੂੰ ਗੱਡੀ 'ਚ ਪਾਉਂਦੇ ਆ ਚੱਕ ਕੇ ਗੁਰਦੁਆਰੇ ਮੂਹਰੇ ਰਾਤ ਨੂੰ ਲਾਏ ਆਉਂਦੇ ਨੇ ਜਾਂ ਕਿਸੇ ਮੰਦਰ ਮੂਹਰੇ ਲਾਏ ਆਉਂਦੇ ਨੇ ਬਹੁਤ ਬੰਦੇ ਸੀ ਲਿਆਂਦੇ ਪਰ ਅੱਜ ਵਾਹਿਗੁਰੂ ਨੇ ਕਿਰਪਾ ਕੀਤੀ ਆ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ ਸਾਡੀ ਡਿਊਟੀ ਲਾਈ ਆ ਅਸੀਂ ਆਏ ਅੱਜ ਅਸੀਂ ਵੀ ਬੜੀ ਤਕਲੀਫ਼ 'ਚੋਂ ਨਿਕਲ ਕੇ ਆਏ ਮੇਰੇ ਖੁਦ ਮਾਮੀ ਜੀ ਮੇਰੇ ਜਿਨ੍ਹਾਂ ਨੇ ਮੈਨੂੰ ਪਾਲਿਆ ਐਡਾ ਵੱਡਾ ਕੀਤਾ ਮੈਂ ਉਹਨਾਂ ਕੋਲ ਜੰਮਿਆ ਪਲਿਆ ਉਹਨਾਂ ਦੇ ਹੱਥੀਂ ਅੱਜ ਉਹਨਾਂ ਦੀ ਡੈਥ ਹੋ ਗਈ ਸੰਸਕਾਰ ਕਰਕੇ ਅਸੀਂ ਜਦੋਂ ਵੀ ਫ੍ਰੀ ਹੋਏ ਵੀਡੀਓ ਦੇਖੀ ਅਤੇ ਅਸੀਂ ਤੁਰੰਤ ਇੱਧਰ ਨੂੰ ਤੁਰ ਪਏ ਕਿਉਂਕਿ ਸਾਨੂੰ ਇਹਦੀ ਵੀਰ ਦੀ ਜਦੋਂ ਵੀਡੀਓ ਦੇਖੀ ਜ਼ਖਮ ਦੇਖੇ ਇੰਨੇ ਜ਼ਿਆਦਾ ਪਿੱਛੇ ਅਤੇ ਅਸੀਂ ਸੋਚਿਆ ਵੀ ਸਾਡਾ ਫਰਜ਼ ਬਣਦਾ ਵੀ ਅਸੀਂ ਉੱਥੇ ਜਾ ਕੇ ਵੀਰ ਦੀ ਮਦਦ ਕਰੀਏ ਸੰਸਕਾਰ ਕਰਨ ਤੋਂ ਬਾਅਦ ਪ੍ਰਸ਼ਾਦਾ ਛੱਕ ਕੇ ਅਸੀਂ ਤੁਰੰਤ ਹੀ ਇੱਧਰ ਨੂੰ ਤੁਰ ਪਏ ਜਗਰਾਓ ਤੋਂ ਬਸ ਹੁਣ ਸਾਡੀ ਜਿਹੜੀ ਇਹ ਮਿਹਨਤ ਸਫਲ ਹੋਵੇ ਅਸੀਂ ਇਸ ਵੀਰ ਦੀ ਮਦਦ ਕਰ ਸਕੀਏ ਬਬਲੂ ਵੀਰ ਦੀ ਅਤੇ ਤੁਸੀਂ ਸਾਰੇ ਅਰਦਾਸ ਕਰਿਓ ਕਿਉਂਕਿ ਇਹਨੂੰ ਦੁਆਵਾਂ ਦੀ ਤੁਹਾਡੀਆਂ ਅਰਦਾਸਾਂ ਦੀ ਤੁਹਾਡੀਆਂ ਅਸੀਸਾਂ ਦੀ ਲੋੜ ਹੈ ਇਸ ਟਾਈਮ 1300 ਬੰਦਾ ਦੇਖ ਰਿਹਾ ਲਾਈਵ ਹੁਣ ਸਾਰੇ ਮੈਂਬਰਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸ਼ੇਅਰ ਕਰ ਦਿਓ ਸਾਰੇ ਇਹਦੇ ਰਿਸ਼ਤੇਦਾਰਾਂ ਨੂੰ ਮਿਲ ਪਤਾ ਲੱਗ ਜਾਵੇ ਬਬਲੂ ਨੂੰ ਕੌਣ ਕਿੱਥੇ ਚੱਲਿਆ ਬਬਲੂ ਅਸੀਂ ਹਸਨਪੁਰ ਪਿੰਡ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਹਸਨਪੁਰ ਫਿਰੋਜ਼ਪੁਰ ਰੋਡ ਦੇ ਉੱਪਰ ਮੁੱਲਾਪੁਰ ਦੇ ਕੋਲ ਸਾਡਾ ਸੁਪਨਿਆਂ ਦਾ ਘਰ ਬਣਾਇਆ ਆਪਣੇ ਖੇਤ ਦੇ ਵਿੱਚ ਹੀ ਉੱਥੇ ਅਸੀਂ ਸੁਪਨਿਆਂ ਦੇ ਘਰ ਲੈ ਕੇ ਚੱਲੇ ਹਾਂ ਬਬਲੂ ਵੀਰ ਨੂੰ ਕਰਾ ਕੇ ਨਵਾ ਧਵਾ ਕੇ ਇਹਦੇ ਜ਼ਖਮ ਸਾਫ਼ ਕਰਕੇ ਜਿੰਨੇ ਵੀ ਆ ਕੀੜੇ ਹੈ ਕੱਢ ਕੇ ਉਸ ਤੋਂ ਬਾਅਦ ਇਹਨੂੰ ਅਸੀਂ ਦੀਪਕ ਹਸਪਤਾਲ 'ਚ ਲੁਧਿਆਣੇ ਦਾਖਲ ਕਰਾਵਾਂਗੇ ਡਾਕਟਰ ਵਿਕਾਸ ਗੁਪਤਾ ਨੇ ਪਲਾਸਟਰ ਸਰਜਰੀ ਦੇ ਉਹਨਾਂ ਦੇ ਅੰਡਰ ਉੱਥੇ ਇਹਨਾਂ ਦਾ ਟ੍ਰੀਟਮੈਂਟ ਹੋਊਗਾ ਅਤੇ ਜਿੱਦਾਂ ਸੰਗਤ ਨੂੰ ਪਤਾ ਮਨੁੱਖਤਾ ਦੀ ਸੇਵਾ ਪਰਿਵਾਰ ਕੋਈ ਵੀ ਪੈਸਾ ਕੈਸ਼ ਦੇ ਵਿੱਚ ਜਾਂ ਅਕਾਊਂਟ ਰਾਹੀਂ ਨਹੀਂ ਲੈਂਦੇ ਸਿਰਫ ਚੀਜ਼ਾਂ ਲਈਆਂ ਜਾਂਦੀਆਂ ਰਾਸ਼ਨ ਕੱਪੜੇ ਦਵਾਈਆਂ ਬਿਲਡਿੰਗ ਦੇ ਮਟੀਰੀਅਲ ਜਾਂ ਇਹਨਾਂ ਚੀਜ਼ਾਂ ਦੇ ਬਿੱਲ ਹਸਪਤਾਲਾਂ ਦੇ ਬਿੱਲ ਦੁੱਧ ਦੇ ਦਵਾਈਆਂ ਦੇ ਉੱਥੇ ਆਪਣੇ ਹੱਥੀਂ ਜਾ ਕੇ ਸੰਗਤ ਦੇ ਸਕਦੀ ਆ ਸਾਡੇ ਸਿਰਫ ਜਿਹੜੇ ਰਜਿਸਟਰਡ ਸੇਵਾਦਾਰ ਨੇ ਭੈਣ ਭਰਾ ਉਹੀ ਕੌਂਟਰੀ ਕਰ ਸਕਦੇ ਨੇ ਸਾਡੇ ਨਾਲ ਅਤੇ ਜੇ ਕੋਈ ਭੈਣ ਭਰਾ ਇਹਦੀ ਮਦਦ ਕਰਨੀ ਚਾਹੁੰਦਾ ਤਾਂ ਸਿੱਧੀ ਹੋਸਪਿਟਲ 'ਚ ਜਾ ਕੇ ਕਰ ਸਕਦੇ ਹੋ ਜਿੱਥੇ ਅਸੀਂ ਇਹਨੂੰ ਐਡਮਿਟ ਕਰਾਵਾਂਗੇ ਸਭ ਤੋਂ ਵੱਡੀ ਜ਼ਰੂਰਤ ਇਹਦੀ ਜਿਹੜੀ ਇਸ ਟਾਈਮ ਹੈਗੀ ਆ ਉਹ ਹੈਗੀ ਆ ਤੁਹਾਡੀ ਅਸੀਸਾਂ ਦੀ ਤੁਹਾਡੀਆਂ ਦਵਾਵਾਂ ਦੀ ਤੁਹਾਡੀਆਂ ਅਰਦਾਸਾਂ ਦੀ ਇਹ ਜ਼ਰੂਰ ਸਾਰੇ ਜਾਣੇ ਕਰਿਓ ਅਸੀਂ ਹੁਣ ਬਬਲੂ ਵੀਰ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ ਬਬਲੂ ਵੀਰੇ ਕੋਈ ਹੋਰ ਗੱਲ ਕਹਿਣੀ ਹੈ ਕੋਈ ਕਰਨੀ ਹੈ ਗੱਲ ਦੱਸ ਵੀਰ ਕਹਿੰਦਾ ਮੇਰੇ ਟੀਕਾ ਲਵਾ ਦਿਓ ਜ਼ਹਿਰ ਦਾ ਕਹਿੰਦਾ ਮੇਰੇ ਸੁਸਾਈਡ ਦਾ ਟੀਕਾ ਲਵਾ ਦਿਓ ਜੇ ਕਿਸੇ ਦੀ ਪਹੁੰਚ ਹੈਗੀ ਹੈ ਮੇਰੀ ਇੰਨੀ ਮਦਦ ਹੀ ਕਰ ਦਿਓ ਮੈਂ ਮਾਰੀ ਜਾਵਾਂ ਲੰਘਦੇ ਆ ਰਹਿੰਦੇ ਆ ਮੁਹੱਲੇ ਦੇ
आस पास के लोग है जेडे हर एक बंद अगह की गांह गल करता ही है। एम एससी तिकर भी पता हो, काउंसलर नू पता होगा, इतों का लोकल एम एल ए उन्होंने भी पता हो, किनू नहीं पता इतों जो नुमाइंदे चुने हुए कादे वास्ते चुने गए हैं। फिर है ना, कल सिविल अस्पताल के पिछों वापस आ गया बंदा, उन्होंने एक बार चक के जख्म खोल के पट्टी नहीं की, सफाई नहीं की जख्मों की। शर्म आनी चाहिए इत जरा कोट अपने कपूरथले शहर का जो एस एम ओ है ना, उन्होंने शर्म आनी चाहिए है। शेम ऑन यू भी तेनों इन्नी भी शर्म नहीं भी तेरे को एक बंदा होस्पिटल चाहता बई जिहड़ा गलिया पिया जिहड़ा सड़िया पिया सारा, तो बई उहदी पट्टी तक नहीं सरी थोनू। बस इन्नियां की बेनती है जी, भैन तेरा बहुत धन्यवाद आ, ਤੁਹਾਡਾ ਤੁਹਾਡੇ ਬੇਟੇ ਦਾ ਜਿਹੜਾ ਤੁਸੀਂ ਨਹੀਂ ਭੈਣ ਤੁਹਾਡਾ ਬਹੁਤ ਧੰਨਵਾਦ। ਸਭ ਦੇਖਦੇ ਆ ਤੁਹਾਡੀ ਸਪੋਰਟ ਕਰਨ ਸਾਰੇ ਤਾਂ ਕਿ ਤੁਸੀਂ ਇਦਾਂ ਦੇ ਬੰਦਿਆਂ 'ਚ ਜਾਨ ਪਾ ਸਕੋ। ਸਭ ਵਾਹਿਗੁਰੂ ਦੀ ਮਿਹਰ। ਉਸ ਕਿਹੜੀ ਹੋ ਸਕਦੀ ਹੈ ਜੀ, ਉਸ ਜਿਹੜੀ ਦਾ ਤੁਸੀਂ ਰੱਬ ਬਣ ਕੇ ਆਏ ਭਗਵਾਨ ਦੀ, ਉਸ ਅੱਲਾ ਦੀ, ਉਸ ਰਾਮ ਦੀ, ਉਸ ਵਾਹਿਗੁਰੂ ਦੀ, ਉਸ ਭਗਵਾਨ ਦੀ ਕਿਰਪਾ ਜਿਹੜੀ ਇਹ ਸੇਵਾ ਸਾਨੂੰ ਬਖਸ਼ੀ ਹੈ ਵਾਹਿਗੁਰੂ ਨੇ। ਆ ਦੇਖੋ ਇਹਦੇ ਵੀਰੇ ਦੇ ਅਟੈਚੀ ਦੇ ਵਿੱਚੋਂ ਵੀ ਹਨਾ, ਮੰਨ ਲਓ ਗੀਤਾ ਵੀ ਪਈ ਆ, ਭਾਗਵਤ ਗੀਤਾ ਪਈ ਆ, हनुमान चालीसा पिया, यानी कि धार्मिक बंदा। वाहिगुरु जी का खालसा, वाहिगुरु जी की फतेह। असीं अरदासां पूरियां करांगे कि बाबा जी तुहाडे ते कृपा करन, तुहानू इन्ना देण कि तुसीं इदां दीआं कई जानां बचाओ। धन्नवाद। तुहाडा भैणे की नाम आ? रजिंदर कौर। तुहाडा घर आ ना भैणे? ਤੁਹਾਡਾ ਬਹੁਤ ਧੰਨਵਾਦ ਜਿੰਦਰ ਕੋ ਭੈਣੇ, ਪਰਮਾਤਮਾ ਤੁਹਾਨੂੰ ਇਸ ਚੀਜ਼ ਦਾ ਫਲ ਦੇਵੇ ਜਿਹੜਾ ਤੁਸੀਂ ਇਸ ਵੀਰ ਨੂੰ ਛੱਤ ਦਿੱਤੀ। ਬਹੁਤ ਧੰਨਵਾਦ। ਚੱਲ ਵੀ ਚੱਲੀਏ ਬਬਲੂ, ਕਰਦੇ ਬੰਦ ਪੁੱਤ।